ਬਾਹਰੋਂ ਲਿਆਓ ਕਿੱਦਾਂ ਚੱਲੀ ਐ ਲੈ ਲਿਆ ਟਾਇਰ ਵਾਲੇ ਕੋਈ ਹੋਵੇ ਨਾ ਨਹੀਂ ਹੁੰਦਾ ਤੇ ਟਾਇਰ ਤੋੜਦੇ ਪੁੱਛਾਂ ਜੋ ਫੜ ਕੇ ਲਿਆ ਬੋਸ ਕਮਾਨੀ ਖੋਲਣੀ ਆ ਕੋਈ ਕਿਉਂ ਦੇਖ ਲੈਣੇ ਆ ਨਾ ਚਲਾ ਕੇ ਕੀ ਕਰਦੀ ਆ ਬੋਸ ਟੁੱਟੇ ਹੋਏ ਪਿੱਛੇ ਕਾਦੇ ਕਮਾਨੀ ਟੁੱਟੇ ਵੇ ਚਲੋ ਫਿਰ ਪਾ ਲਓ ਨਹੀਂ ਕਮਾਨੀ ਨਾਲ ਹੋਰ ਵੀ ਪਵਾਈ ਹੋਈ ਹੈ ਹਾਂ ਕਮਾਨੀ ਬਦਲਾਈ ਹੋਈ ਹੈ ਫਿਰ ਤੁਸੀਂ ਵੀ ਲਾਜ਼ਮੀ ਕਿ ਨਹੀਂ ਇਧਰ ਸਾਈਡ ਉੱਚੀ ਲਾਜ਼ਮੀ ਤੇ ਕਮਾਨੀ ਖੋਲ ਕੇ ਬਰਾਬਰ ਕਰ ਲਓ ਭਾਜੀ ਇਹ ਸਮਝੋ ਆਪਣੀ ਗੱਡੀ ਦੇ ਇਹ ਕੰਮ ਮੈਂ ਕਿ ਗੱਡੀ ਮਹਿੰਗੋ ਮੈਂ ਤਾਂ ਬਿਮਾਰ ਪਿਆ ਹਾਂ ਭਾਈ ਕਹਿੰਦਾ ਜਾ ਤੂੰ ਬਿਮਾਰ ਟੈਨਸ਼ਨ ਮਾਨੀ ਤੇ ਪਾਈ ਦੀ ਕਿ ਉਹ ਪਤਾ ਨਹੀਂ ਕਿੱਥੋਂ ਪਾਈ ਸੀ ਓਏ ਇਹ ਕੌਣ ਆਇਆ ਹੈ ਮੂੰਹ ਤੇ ਬੋਲ ਨਹੀਂ ਆ ਮੂੰਹ ਤੇ ਬੋਲ चलो ठीक है गुटका नवा पा दो गुटका छुटका बस भाई साहब
ਸਾਡਾ ਵੀ ਅਸੀਂ ਇੱਧਰ ਵੜੋ ਕੰਮ ਨਹੀਂ ਕਰਦਾ ਅਰੇ ਰਾਜ ਨਹੀਂ ਕਰਦਾ ਉਹ ਜਿਹੜੇ ਲਗੇ ਜਮੀ ਕੇ ਵੀ ਹੈ बाहर निकल पाए छोटी मोटी प्रॉब्लम होवे ना टैप किसी पास ना लगता होवे फिर नहीं चिंता लाइदा बदली तो लाइनमैन तो जोड़ दीजिए ट्राई से कलिया देखो की बनता है जल्दी ਗੱਡੀ ਹੈਗੀ ਕਿੱਥੇ ਲਾੜ ਗੜੀ ਲਾੜ ਉਹ ਕਿੱਥੇ
ਬੈਗਮ ਭਾਈ ਆਇਆ। ਸਾਈਡਾਂ ਨੂੰ ਹਲਾ, ਸਾਈਡਾਂ ਨੂੰ। ਠੀਕ ਹੈ। ਸਾਢੇ 4 ਕੀਤੀ मैं फिर खुला के दोबारा पेन किया तो सही दिन क्या कि मैं जाने नहीं है मगर नहीं क्या नाजे वाला है जाऊंगा बात